ਤੇ ਟਰੈਕਟਰ 'ਚ ਕੱਖ ਲੱਦ ਚੁੱਕੇ ਨੇ ਤੇ ਲੈ ਕੇ ਚੱਲਦੇ ਆਪਾਂ ਘਰੇ ਨੂੰ, ਫਿਰ ਪਾਵਾਂਗੇ ਮੱਝਾਂ ਨੂੰ ਆਪਾਂ। ਚਲੋ ਬਈ ਛੇੜਦੇ ਟਰੈਕਟਰ, ਹੌਲੀ ਹੌਲੀ ਚੱਲ ਬਈ, ਹੌਲੀ ਹੌਲੀ। ਅੱਗੇ ਰਸਤਾ ਖਰਾਬ ਆ, ਕੱਖ ਕੁੱਖ ਨਾ ਡੋਲਦੀ, ਨਾਲੇ ਇੱਧਰ ਮੋੜ ਲਾ ਥੋੜ੍ਹਾ, ਰੋਕਦੇ ਰੋਕਦੇ ਟਾਇਰ ਮੋੜ ਲਾ। ਅੱਗੇ ਟਰੈਕਟਰ ਇੱਕ ਹੋਰ ਖੜਿਆ, ਉਹ ਤੋਂ ਸਾਈਡ ਦੀ ਟਪਾਵਾਂਗੇ ਆਪਾਂ। ਖੜ ਜਾ, ਰੋਕਦੇ। ਚੱਲ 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 ਚੱਲ, ਲੈ ਜਾ ਲੈ ਜਾ ਲੈ ਜਾ। ਰਸਤਾ ਬਹੁਤ ਖਰਾਬ ਆ, ਲੇਕਿਨ ਟਰੈਕਟਰ ਆਪਣਾ ਜਾਂਦਾ ਹੋਇਆ ਫਿਰ ਵੀ ਧੂੜਾ ਪੱਟਦਾ। ਠੀਕ ਹੈ, ਟੇਢਾ ਮੋਢਾ ਲੈ ਗਿਆ ਤਾਂ ਨੰਗ ਕੇ। ਹੁਣ ਦੂਜੇ ਨੂੰ ਲੈ ਕੇ ਆਉਂਦੇ ਆ ਬਈ ਆਪਾਂ ਟਰੈਕਟਰ ਨੂੰ। ਚੱਲ ਵੀ ਦੂਜੇ ਟਰੈਕਟਰ ਨੂੰ ਵੀ ਲੈ ਕੇ ਚੱਲਦੇ ਆ ਹੁਣ। ਚੱਲ ਚੱਲ ਚੱਲ, ਹੌਲੀ ਹੌਲੀ ਚੱਲੀਏ। ਟਰੈਕਟਰ ਮੋਟੇ ਟਾਇਰਾਂ ਵਾਲਾ ਟਰੈਕਟਰ ਆ, ਸਵਰਾਜ 855 ਤੇ ਇਹਦਾ ਸਟੇਅਰਿੰਗ ਮੁੜ ਗਿਆ, ਕਰਤਾ ਸਿੱਧਾ ਆਪਾਂ ਨੇ ਤੇ ਜਾਂਦਾ ਹੋਇਆ ऑफ-रोडिंग। चलो फ्रेंड्स, बाय बाय। अगर वीडियो अच्छी लगे तो चैनल को लाइक करना, सब्सक्राइब करना। तब तक के लिए बाय बाय।